गुरु साहब जी ने साडे ते बख्शिश कीती सी, जगत भिखारी फिरत है, सारी कायनात सारी सृष्टि तेरे दर ते मंगतियां वांग खड़ी है। सारे जियां दा एक दाता है, सबना जियां का, सिर्फ इंसानां दा नहीं। सैल पत्थर मैं जंत उपाए, अस्थावर जंगम कीट पतंगम, जल मैं जंत उपाए कह तिना पे रोजी दे। एक दाता जगत भिखारी फिरत है, सारी कायनात मंगतियां वांग तेरे दर ते खड़ी है। कोई वड्डा मंगता है, कोई छोटा मंगता है, राजा भी मंगता है ते कंगाल भी मंगता है। तो जे असी सारे मंगते हैं साथ संगत, फिर असी मंगतियां ने मंगतियां दी शरण विच क्यों जाना? असी सारे मंगते दाते दी शरण विच जाइए। सर्ब सुखां का दाता सतगुर तां की शरणी पाई है। तो इस गल दा सदा ख्याल रखना भी असी मंगतियां ने मंगतियां दी शरण विच नहीं जाना। सत्संग सब तुद ही पासों मंगदे नित कर अरदास, तेरे कोलों ही ते मंग रहे हैं सारे महाराज। उस वाहिगुरू जी ने सिमरिए कार्ज पूरे होण ते यह बख्शिश अज हुई भी झूठा माण कहां करै। झूठा माण जग रचना सब झूठ है, जान लिहो रे मीत। इस तन धन का क्या कर भैया, राम नाम काहे ना दृढ़िया, जे सिर चुंच सवार है काग, जे सिर रच रच बांधत पाग, तेह सिर चुंच सवार है काग। जिस घमंड तू जू रहा, हंकार तू जू रहा, जड़ा सिर उच्चा होने का तेन गुरूर है। एक दिन यह भांडा टुट जाना, तो इस ठीकरी के नाल उत्थे कितें गंदगी च रुलती होनी है, मिट्टी च रुलती होनी है, तो मैले की चुंझ कां सवार रहा, उहदे वास्ते कख भी नहीं है। जिहदे अंदर कदी गुरूर भरिया हुंदा सी, हंकार भरिया हुंदा सी, जिहड़ा कदी सर्व श्रेष्ठ समझदा सी अपने आप नूं, इहदे अंदर बड़ी बुद्धि है, बड़ी अकल है, बड़ा गुमान है। जिह सिर रच रच बांधत पाग, शहनशाही दुनिया उत्ते उजागर करदा। सिखां दा मन नीवा मत उच्ची, ये सरदारी भी जे साहब ने दिती है ना, तो नाल निम्रता दिती है, हंकार नहीं दिता। गुरूर विच मत्ता होया मनुख कहिंदा है भी मेरे कोल शहनशाही दा पगड़ है। तेह सिर एक दिन आउंदा भी रुलदी फिरदी है खोपरी, जिहदे अंदर बड़ा बुद्धि का कटोरा भरी फिरदा। ते सिर चुंच सवारे काग, इस तन धन का क्या गर्भ भैया, कादा गर्भ करदा? धन जोबन का गर्भ ना कीजै, कागज ज्यों गल जाएगा। की होंद है जी कागज की, चार छिटा पईआं मुक गया, कागज की बेड़ी भी कदी पार लंघती है जी। तो इहदा कादा गुमान, झूठा माण कहां करै। छड़ दे इहनूं, किस चीज़ का की है साढ़े कोल, किहदा माण, कौन बसता ई तेरा संग, किस चीज़ का असीं गुमान कर रहे? सत्संग शरीर का, शरीर के बल का, बल भी हार जाना है। ये शरीर भी मिट्टी की ढेरी हो जाना, खाकू रलसी हो जाना, एक दिन खेच रलेगा। फिर की इहदे अंदर बुद्धि, इहदा सौपन, इहदी सुंदरता, इहदा शिंगार, लख टकियां के मुंदड़े, लख टकियां के हार,
ਜਿਸ ਤਨ ਪਾਈਐ ਨਾਨਕਾ ਸੋ ਤਨ ਹੋਵੇ ਛਾਰ। ਵਾਹਿਗੁਰੂ ਜੀ ਦੇ ਉੱਤੇ ਡੋਰੀ ਰੱਖ, ਟੇਕ ਰੱਖ, ਝੂਠੇ ਹੰਕਾਰ 'ਚ ਨਾ ਪੈ। ਝੂਠਾ ਹੰਕਾਰ ਮਤਲਬ ਵੀ ਅਸੀਂ ਮਾਣ ਕਰੀ ਬੈਠੇ ਹਾਂ ਪਰ ਅਸਲ ਵਿੱਚ ਉਹ ਕੱਖ ਵੀ ਨਹੀਂ ਜਿਹਦਾ ਮਾਣ ਕਰ ਰਹੇ। ਇਹ ਬਹੁਤ ਪਿਆਰਾ ਬਚਨ ਹੈ ਸਤਿਸੰਗ ਜੀ। ਸੱਚ ਪੁੱਛੋ, ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਸਾਡੇ ਅੰਦਰ ਦਾ ਓਪਰੇਸ਼ਨ ਕਰ ਰਿਹਾ, ਸਾਡਾ ਭਲਾ ਕਰ ਰਿਹਾ। ਜਿਹੜੇ ਨਸ਼ਤਰ ਚੱਲ ਰਹੇ ਨੇ ਨਾ ਜੀ, ਇਹ ਨਸ਼ਤਰ ਸਾਨੂੰ ਸੁੱਖ ਦੇਣ ਵਾਸਤੇ ਚੱਲ ਰਹੇ। ਜਿਹੜੀਆਂ ਚੋਟਾਂ ਵੱਜ ਰਹੀਆਂ ਇਹ ਸਾਡਾ ਭਲਾ ਕਰਨ ਵਾਸਤੇ ਵੱਜ ਰਹੀਆਂ ਨੇ, ਸਾਡੇ ਅੰਦਰੋਂ ਬੁਰਿਆਈ ਕੱਢਣ ਵਾਸਤੇ। ਜਿਹੜਾ ਸੱਚ ਸਾਨੂੰ ਦਿਖਾ ਰਹੇ ਆ ਮਹਾਰਾਜ ਵੀ ਕੀ ਮਾਣ ਕਰ ਰਹੇ ਹਾਂ, ਇਹ ਸੱਚ ਕਾਹਦੇ ਵਾਸਤੇ ਹੈ? ਦਾਰੂ, ਸੱਚ ਸਭਨਾ ਹੋਏ ਦਾਰੂ, ਪਾਪ ਕੱਢੈ ਧੋਏ। ਇੱਥੇ ਟਿਕ ਜਾਈਏ ਥੋੜ੍ਹਾ ਜਿਹਾ। ਝੂਠੇ ਮਾਣ ਕਹਾਂ ਕਰੇ। ਇੱਕ ਬਿੱਲੀ ਦੀ ਗਾਥਾ ਹੈ ਸਮਝਣ ਵਾਸਤੇ। ਝੂਠਾ ਮਾਣ ਨਿਰਮੂਲ ਹੀ ਹੰਕਾਰ ਜਿਹਨੂੰ ਕਹਿੰਦੇ, ਕੱਖ ਵੀ ਨਹੀਂ ਜਿਹਦਾ ਜਿਹਦਾ ਬੇਸ ਹੀ ਕੋਈ ਨਹੀਂ ਹੰਕਾਰ ਦਾ, ਐਵੇਂ ਹੀ ਮਾਣ ਕਰੀ ਜਾਂਦਾ। ਸਵੇਰ ਦਾ ਸੂਰਜ ਚੜ੍ਹਦਾ ਅਤੇ ਬਿੱਲੀ ਦਾ ਉੱਠਦੀ ਅੰਗੜਾਈ ਭਰਦੀ ਆ, ਪਰਛਾਵਾਂ ਉੱਥੋਂ ਤੱਕ ਜਾ ਰਿਹਾ 5-7 ਫੁੱਟ ਦੂਰ। ਕਹਿੰਦੀ ਐਡਾ ਵਜੂਦ ਮੇਰਾ, ਐਡੀ ਹੋਂਦ ਹੈ ਮੇਰੀ, ਐਡੀ ਹਸਤੀ ਹੈ, ਮੈਂ ਤਾਂ ਬਹੁਤ ਵੱਡੀ ਹਾਂ। ਹੁਣ ਕੀ ਵੇਖ ਕੇ ਕਹਿ ਰਹੀ? ਵੱਡੀ ਪਰਛਾਵਾਂ ਦੇ ਭਰਮ ਪਾਲ ਲਿਆ ਵੀ ਮੈਂ ਐਡੀ ਵੱਡੀ, ਬਾਕੀ ਸਭ ਮੇਰੇ ਤੋਂ ਛੋਟੇ ਨੇ, ਇਹ ਚੂਹੇ ਨਾਲ ਤਾਂ ਮੇਰਾ ਸਰਨਾ ਨਹੀਂ, ਮੈਨੂੰ ਤਾਂ ਹਾਥੀ ਚਾਹੀਦਾ, ਅੱਜ ਨਾਸ਼ਤੇ 'ਚ ਹਾਥੀ। ਭਰਮ 'ਚ ਹੀ ਤੁਰੀ ਫਿਰੇ, ਬਾਕੀ ਸਭ ਛੋਟੇ, ਮੇਰਾ ਵਜੂਦ ਵੱਡਾ। ਦੁਪਹਿਰਾਂ ਆਈਆਂ, ਸਿਰ 'ਤੇ ਸੂਰਜ ਆਇਆ, ਦੂਰ ਦਿਸਣ ਵਾਲਾ ਪਰਛਾਵਾਂ ਪੈਰਾਂ 'ਚ ਆ ਗਿਆ, ਬਹੁਤ ਛੋਟਾ ਜਿਹਾ, ਹੈ ਮੈਂ ਐਡੀ ਕੀ ਹਾਂ। ਉੱਧਰੋਂ ਭੁੱਖ ਨੇ ਸਤਾਇਆ, ਫਿਰ ਸੋਚਿਆ ਜੋ ਮਿਲ ਜਾਏਗਾ ਉਹੀ ਭਲਾ, ਮਾਣ ਟੁੱਟ ਗਿਆ ਨਾ ਜੀ। ਇਹ ਕਹਾਵਤ ਹੈ ਵੀ ਕੁੱਤਾ, ਕੁੱਤੇ ਦਾ ਸੁਭਾਅ ਆ ਜਦੋਂ ਖੇਤਾਂ ਨੂੰ ਜਾਂਦਾ ਗੱਡੇ ਦੇ ਥੱਲੇ ਸਿਰ ਦਿੰਦਾ, ਅਤੇ ਉਹਨੂੰ ਭਰਮ ਹੁੰਦਾ ਵੀ ਗੱਡਾ ਮੈਂ ਸਿਰ 'ਤੇ ਚੁੱਕਿਆ ਹੋਇਆ। ਅਤੇ ਕਹਾਣੀ ਕੁੱਤੇ ਦੀ ਨਹੀਂ ਸਤਸੰਗਤ ਜੀ, ਇੱਦਾਂ ਜਾਪਦਾ, ਇਹ ਕਹਾਣੀ ਬੰਦੇ ਦੀ ਹੈ ਕਿ ਗੱਡਾ ਮੈਂ ਸਿਰ 'ਤੇ ਚੁੱਕਿਆ ਹੋਇਆ। ਝੂਠੇ ਮਾਣ ਕਹਾਂ ਕਰੈ, ਕੀ ਕਰਦਾ ਤੂੰ? ਤੂੰ ਪਰਛਾਵਿਆਂ ਦਾ ਮਾਣ ਕਰ ਰਿਹਾ, ਕੀ ਹੈ? ਜੱਗ ਸੁਪਨੇ ਜਿਉਂ ਜਾਣ, ਸੁਪਨੇ ਦੇ ਪਾਤਰ ਸਭ ਟੈਂਪਰੇਰੀ ਹੈ, ਸੁਪਨੇ ਦੇ ਪਾਤਰ ਸਭ ਕਲਪਤ ਹਨ, ਤੇਰੇ ਬੰਦ ਅੱਖ ਦਾ ਛਲਾਵਾ ਹੈ, ਸਿਰਫ ਤੇਰੀ ਕਲਪਨਾ ਹੈ। ਅਤੇ ਜਿਵੇਂ ਤੂੰ ਸੁਪਨੇ ਨੂੰ ਵੇਖਦਾ ਨਾ, ਇਹ ਜਗਤ ਫਰਕ ਇਹਨਾਂ ਕੀ ਆ, ਉਹ ਬੰਦ ਸੀ, ਇਹ ਖੁੱਲ੍ਹੀ ਅੱਖ ਹੈ, ਸੁਪਨੇ ਵਾਂਗ। ਜਿੱਦਣ ਵੇਖਾਂ ਹੁਣ ਸੁਪਨੇ ਦਾ ਕਾਰਨ, ਮੰਨ ਲਓ ਸੁਪਨੇ 'ਚ ਅਸੀਂ ਅਮੀਰ ਬਣੇ ਹੋਏ ਹਾਂ, ਸੁਪਨੇ 'ਚ ਅਸੀਂ ਤਾਕਤਵਰ ਬਣੇ ਹੋਏ ਹਾਂ, ਅਤੇ ਫਿਰ ਸਵੇਰੇ ਉੱਠ ਕੇ ਮਾਣ ਕਰੀਏ ਵੀ ਅਸੀਂ ਰਾਤੀ ਤਾਕਤਵਰ ਸੀ, ਅਸੀਂ ਰਾਤੀ ਅਮੀਰ ਸੀ, ਅਸੀਂ ਰਾਤੀ ਹੁਕਮ ਕਰ ਰਹੇ ਸੀ। ਸੁਪਨੇ ਵਿੱਚ ਰਾਤ ਅਸੀਂ ਬਹੁਤ ਮਹਿੰਗੀ ਗੱਡੀ ਚਲਾ ਰਹੇ, ਸਵੇਰੇ ਉੱਠ ਕੇ ਮਾਣ ਕਰੀਏ, ਹਕੀਕਤ ਤਾਂ ਕੁਝ ਹੋਰ ਹੈ ਨਾ। ਤਾਂ ਗੁਰੂ ਸਾਹਿਬ ਜੀ ਕਹਿੰਦੇ ਇਸ ਜ਼ਿੰਦਗੀ ਨੂੰ ਵੀ ਇੱਦਾਂ ਵੇਖ ਵੀ ਸੁਪਨਾ ਹੀ ਹੈ। ਜਿਸ ਮਹਿਲ ਵਿੱਚ ਬੈਠਾ, ਜਿਸ ਗੱਡੀ 'ਚ ਬੈਠਾ, ਜਿਸ ਪਦਵੀ ਅਤੇ ਗੱਦੀ ਉੱਤੇ ਬੈਠਾ, ਤੇਰਾ ਮਾਣ ਟੁੱਟ ਜਾਏਗਾ। ਤੂੰ ਜਗਤ ਨੂੰ ਇੱਦਾਂ ਜਿਉ, ਜੱਗ ਸੁਪਨੇ ਜਿਉਂ ਜਾਣ, ਇੱਦਾਂ ਵੇਖ, ਸੁਪਨਾ ਠੀਕ ਹੈ, ਮਿੱਠਾ ਚੱਲ ਰਿਹਾ, ਵਧੀਆ, ਪਰ ਸੱਚਾਈ ਨਹੀਂ ਹੈ। ਸੁਪਨੇ 'ਚ ਠੀਕ ਹੈ, ਬੰਦਾ ਭੱਜਾ ਫਿਰ ਰਿਹਾ, ਭੱਜੀ ਜਾ, ਇੱਦਾਂ ਸਮਝ, ਜ਼ਿੰਦਗੀ 'ਚ ਤੇਰਾ ਮਾਣ ਨਹੀਂ ਰਹੇਗਾ, ਹੰਕਾਰ ਨਹੀਂ ਰਹੇਗਾ, ਇੱਦਾਂ ਜਾਣ। ਇਹ ਇੱਕ ਮੈਥਡ ਦੱਸਿਆ, ਐਵੇਂ ਗੁਮਾਨ ਨਾ ਕਰ, ਸਮਝ ਲੈ ਵੀ ਇੱਕ ਸੁਪਨਾ ਹੈ, ਸੁਪਨੇ ਵਿੱਚ ਤੂੰ ਆਗੂ ਹੈ, ਸੁਪਨੇ ਦੇ ਵਿੱਚ ਤੂੰ ਅਫਸਰ ਹੈ, ਇਹਦਾ ਮਾਣ ਨਾ ਸਿਰ 'ਤੇ ਚੁੱਕੀ ਫਿਰੀ, ਬੋਝ ਬਣ ਜਾਏਗਾ। ਜੇ ਸੁਪਨਾ ਭੁੱਲੇ ਹੀ ਨਾ ਤਾਂ ਦੁੱਖਦਾਈ ਹੋ ਜਾਂਦਾ ਸਤਸੰਗ। ਇਨ ਮੈਂ ਕਸ਼ ਤੇਰੋ ਨਹੀਂ,
ਸੋ ਮੈਂ ਧਨ ਰੱਖਣ ਕੋ ਦੀਆ ਰੱਖਣ ਵਾਸਤੇ ਅਤੇ ਮੂਰਖ ਕੀ ਕਹਿੰਦਾ ਮੁਗਧ ਕਹਿ ਧਨ ਮੇਰਾ ਇਨ ਮੈਂ ਕਛ ਤੇਰੋ ਨਹੀਂ ਕੀ ਕਰ ਰਿਹਾ ਪ੍ਰਾਣੀ ਕਿਆ ਮੇਰਾ ਕਿਆ ਤੇਰਾ ਜੈਸੇ ਤਰਵਰ ਪੰਖ ਬਸੇਰਾ ਰੁੱਖ ਤੋਂ ਉਡਾਰੀ ਮਾਰ ਕੇ ਚਲੇ ਜਾਣਾ ਵੀ ਰੁੱਖ ਤੇਰਾ ਹੁਣ ਸ਼ੇਖ ਹਯਾਤੀ ਜੱਗ ਨਾ ਕੋਈ ਥਿਰ ਰਹਿਆ ਜਿਤ ਆਸਣ ਹਮ ਬੈਠੇ ਕਿਤੇ ਬੈਸ ਗਿਆ ਇਨ ਮੈਂ ਕਸ਼ ਤੇਰੋ ਨਹੀਂ ਨਾਨਕ ਕਹਿਓ ਬਖਾਨ ਸਮਝ ਜਾ ਇਸ ਗੱਲ ਨੂੰ ਭਾਈ ਗਰਭ ਕਰਤ ਹੈ ਦੇਹ ਕੋ ਜੋ ਜਾਣੈ ਮੈਂ ਜੋਬਨਵੰਤ ਸੋ ਹੋਵੇ ਵਿਸਤਾ ਕਾ ਜੰਤ ਆਪਣੀ ਸੁੰਦਰਤਾ ਆਪਣੀ ਤਾਕਤ ਆਪਣੀ ਜਵਾਨੀ ਆਪਣਾ ਬਲ ਦੁਨੀਆਂ ਉੱਤੇ ਸਭ ਤੋਂ ਵੱਧ ਖਰਚਾ ਜਿਹੜਾ ਬੰਦੇ ਦੇ ਸਰੀਰ ਨੂੰ ਸ਼ਿੰਗਾਰਨ 'ਤੇ ਭਾਵੇਂ ਉਹ ਲੀੜਾ ਕੱਪੜਾ ਇਹਦੇ ਤੋਂ ਵੀ ਦੁਨੀਆਂ ਦਾ ਹੱਦ ਦਾ ਖਰਚਾ ਜਿਹੜਾ ਨਾ ਜਿਹੜੀਆਂ ਸਭ ਤੋਂ ਮਹਿੰਗੀਆਂ ਚੀਜ਼ਾਂ ਨੇ ਉਹ ਚਮੜੀ ਨੂੰ ਸ਼ਿੰਗਾਰਨ 'ਤੇ ਆ ਮੇਕਅਪ ਜਿਹਨੂੰ ਕਹਿੰਦੇ ਅਤੇ ਸਭ ਤੋਂ ਵੱਧ ਸਮਾਂ ਜਾਇਆ ਕਿੱਥੇ ਕਰਦਾ ਸ਼ੀਸ਼ੇ ਅੱਗੇ ਹੁਣ ਤਾਂ ਪਾਰਲਰ ਬਣ ਗਏ ਚਮੜੀ ਨੂੰ ਸ਼ਿੰਗਾਰਨ ਵਾਸਤੇ ਹੁਣ ਤਾਂ ਓਪਰੇਸ਼ਨ ਕਰ ਕਰਕੇ ਬੰਦਾ ਆਪਣੀ ਚਮੜੀ ਨੂੰ ਕਹਿੰਦਾ ਇੱਦਾਂ ਦੀ ਢਾਲ ਦੇ ਰੱਬ ਨੇ ਠੀਕ ਨਹੀਂ ਬਣਾਈ ਗੁਰੂ ਘਰ ਨਮਸਕਾਰ ਕਰਕੇ ਗੁਰੂ ਘਰ ਉੱਤੇ ਸ਼ਰਧਾ ਰੱਖਣ ਵਾਲੇ ਵੀ ਮੈਂ ਕਈ ਵੇਖੇ ਸਾਡੀਆਂ ਭੈਣਾਂ ਕਹਿੰਦੀਆਂ ਨਹੀਂ ਭਰਵੱਟੇ ਰੱਬ ਨੇ ਚੰਗੇ ਨਹੀਂ ਬਣਾਏ ਸਿਰ ਛੇਤੀ ਚਿੱਟਾ ਕਰ ਦਿੱਤਾ ਫਿਰ ਉਹਨੂੰ ਸ਼ਿੰਗਾਰ ਕੇ ਨਾ ਆਪ ਅਤੇ ਫਿਰ ਵੇਖ ਕੇ ਕਹਿੰਦਾ ਵੇਖੋ ਮੈਂ ਕਿੱਡਾ ਸੁੰਦਰ ਹਾਂ ਗੁਰੂ ਸਾਹਿਬ ਜੀ ਕਹਿੰਦੇ ਗਰਭ ਕਰਤ ਹੈ ਦੇਹ ਕੋ ਦੇਹੀ ਦਾ ਕੀ ਮਾਣ ਹੈ ਇਸ ਦੇਹੀ ਦੇ ਅੰਦਰ ਕੀ ਹੈ ਰਕਤ ਅਤੇ ਬਿੰਦ ਹਾਰਡ ਮਾਸ ਨਾੜੀ ਕੋ ਪਿੰਜਰ ਇਹਦੇ ਵਾਹਿਗੁਰੂ ਨੇ ਸ਼ੁਕਰ ਉੱਪਰ ਪੋਚਾ ਫੇਰ ਦਿੱਤਾ ਅੰਦਰ ਕੀ ਹੈ ਜੀ ਦੁਨੀਆਂ ਉੱਤੇ ਬਹੁਤ ਸਾਰੇ ਜਾਨਵਰ ਨੇ ਜਿਹੜੇ ਸਿਰਫ ਬਾਰਿਸ਼ ਆਉਂਦੀ ਹੈ ਅਤੇ ਫਿਰ ਨਹਾਉਂਦੇ ਆ ਪਰ ਤਾਂ ਵੀ ਸੋਹਣੇ ਲੱਗਦੇ ਆ ਕੀ ਹੈ ਬੰਦੇ ਦੀ ਦੇਹੀ ਜਿਸਮ ਦੇ ਜਿੰਨੇ ਦੁਆਰ ਨੇ ਗੰਦਗੀ ਨਿਕਲ ਰਹੀ ਹੈ ਜਿੰਨੇ ਰੋਮ ਨੇ ਸਾਡੇ ਆ ਗਰਮੀਆਂ ਦਾ ਮੌਸਮ ਹੈ ਕੁਝ ਵੀ ਨਾ ਕਰੀਏ ਅੱਠ ਪੈਰਾਂ ਬਾਅਦ ਇਸ਼ਨਾਨ ਨਾ ਕਰੇ ਬਦਬੂ ਤੋਂ ਬਿਨਾਂ ਕੱਖ ਵੀ ਨਹੀਂ ਗਰਭ ਕਰਤ ਹੈ ਦੇਹ ਕੋ ਅੱਖਾਂ 'ਚੋਂ ਗੰਦਗੀ ਨੱਕ 'ਚੋਂ ਗੰਦਗੀ ਕੰਨਾਂ 'ਚੋਂ ਗੰਦਗੀ ਸਾਡੇ ਮਲ ਮੂਤਰ ਦੀ ਗੰਦਗੀ ਹਰ ਸ਼ੈ ਕੀ ਹੋਏਗਾ ਅੰਦਰ ਜੀ ਕਿਸ ਚੀਜ਼ ਦਾ ਗਰੂਰ ਕਰ ਰਿਹਾ ਬਈ ਕਿਸ ਚਮੜੀ ਨੂੰ ਵੇਖ ਵੇਖ ਕੇ ਕਹਿ ਰਿਹਾ ਬੜੀ ਸੋਹਣੀ ਹੈ ਕਿਹਦਾ ਦਿਖਾਵਾ ਕਰ ਰਿਹਾ ਤੂੰ ਔਰ ਵੇਖੋ ਗੁਰਮਤ ਦੇ ਅਨੁਸਾਰ ਚੱਲਾਂਗੇ ਇਕੱਲਾ ਮਨ ਹੀ ਨਹੀਂ ਅਰੋਗ ਹੋਏਗਾ ਸਾਡਾ ਤਨ ਵੀ ਅਰੋਗ ਹੋਏਗਾ ਇਹ ਨਕਲੀ ਦਿਖਾਵੇ ਨੇ ਸਾਡੀ ਚਮੜੀ ਨੂੰ ਰੋਗੀ ਕਰਤਾ ਇੱਥੇ ਇੱਕ ਮਿੱਤਰ ਪਿਆਰਾ ਆਉਂਦਾ ਹੁੰਦਾ ਸੀ ਦਾੜੀ ਰੰਗਣੋਂ ਨਹੀਂ ਸੀ ਹਟਦਾ ਮੈਂ ਬੜੀ ਵਾਰੀ ਬੇਨਤੀ ਕੀਤੀ ਨਹੀਂ ਸੀ ਹਟਦਾ ਇੱਕ ਵਾਰੀ ਆਇਆ ਅਤੇ ਆਫਿਸਰ ਸੀ ਪੁਲਿਸ ਦਾ ਹਟਿਆ ਹੋਇਆ ਅਤੇ ਮੈਂ ਪੁੱਛਿਆ ਹੁਣ ਕਿਵੇਂ ਹਟ ਗਏ ਧੰਨਵਾਦ ਤੁਸੀਂ ਮੰਨ ਗਏ ਕਹਿੰਦੇ ਨਹੀਂ ਤੁਹਾਡੀ ਨਹੀਂ ਮੰਨੀ ਡਾਕਟਰ ਦੀ ਮੰਨੀ ਉਹ ਕਹਿੰਦਾ ਕੈਂਸਰ ਹੋ ਜਾਏਗਾ ਸਕਿਨ ਦਾ ਹੁਣ ਕੈਮੀਕਲ ਨੇ ਜੀ ਗਰਭ ਕਰਤ ਹੈ ਦੇਹ ਕੋ ਰੱਬ ਦਾ ਸ਼ਰੀਕ ਬਣਦਾ ਜੀ ਬੰਦਾ ਜਿੰਨਾ ਤਨ ਨੂੰ ਸ਼ਿੰਗਾਰਨ 'ਤੇ ਧਿਆਨ ਦੇ ਰਹੇ ਹਾਂ ਝੂਠੀ ਰੰਗਤ ਨਾਲ ਕਿਤੇ ਮਨ ਨੂੰ ਸ਼ਿੰਗਾਰਨ 'ਤੇ ਵੀ ਧਿਆਨ ਦੇ ਅੰਦਰ ਨਿਰਾ ਹੀ ਗੰਦਗੀ ਭਰੀ ਹੋਈ ਹੈ ਮਿੱਝ ਭਰੀ ਹੈ ਖੂਨ ਭਰਿਆ ਹੋਇਆ ਕਵਣ ਮੂਲ ਅਤੇ ਕਵਣ ਦ੍ਰਿਸ਼ਟਾਨੀ ਕਿਉਂ ਮਾਣ ਕਰ ਰਿਹਾ ਤੂੰ ਗੁਰੂ ਸਾਹਿਬ ਜੀ ਮੈਂ ਤਾਂ ਮੈਨੂੰ ਇੱਦਾਂ ਲੱਗਦਾ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਸਾਡੇ ਨਾ ਸੱਚ ਦੇ ਸ਼ੀਸ਼ੇ ਨਾਲ ਦਵਾਈ ਨਾਲ ਦਾਰੂ ਨਾਲ ਪਾਪ ਧੋ ਰਹੇ ਆ ਗੰਦਗੀ ਕੱਢ ਰਹੇ ਆ ਓਪਰੇਸ਼ਨ ਕਰ ਰਹੇ ਸਾਡਾ ਕਹਿੰਦੇ ਕਦੀ ਸੰਜੀਦਗੀ ਨਾਲ ਸੋਚ ਕੇ ਵੇਖ ਆਪਣੇ ਅੰਦਰ ਝਾਤੀ ਮਾਰ ਕੇ ਵੇਖ ਵੀ ਤੂੰ ਕਿਸ ਚੀਜ਼ ਦਾ ਮਾਣ ਕਰ ਰਿਹਾ ਸੁਪਨੇ ਦਾ ਇਹ ਮਹਿਲ ਮੰਡਪ ਜਿਹਦੇ ਨਾਲ ਚਿੱਤ ਲਾ ਕੇ ਬੈਠਾ ਕੋਠੇ ਮੰਡਪ ਮਾੜੀਆਂ
ਅਤੇ ਇੱਕ ਦਿਨ ਕੀ ਹੋਏਗਾ, ਮਿੱਟੀ ਪਈ ਅਤੋਲਵੀਂ, ਕੋਈ ਮਿਣ ਕੇ ਨਹੀਂ ਪਾਉਣੀ ਵੀ ਕਿੰਨੀ ਕੁ ਪੈ ਗਈ ਉੱਪਰ, ਮਿੱਟੀ ਜੇ ਮਿੱਟੀ ਜਿੱਦਣ ਹੋਇਆ ਉਦਣ ਕਿਸੇ ਨੇ ਮਿੱਤਰ ਨਹੀਂ ਬਣਨਾ, ਜੱਗ ਸੁਪਨੇ ਜੇ ਜਾ ਕੋਈ ਨਾ ਹੋਸੀ ਮਿੱਤ। ਇਹ ਪੱਲੇ ਬੰਨ ਲਈਏ ਸਾਧ ਸੰਗਤ ਜੀ, ਗਰਬ ਕਰਤ ਹੈ ਦੇਹ ਕੋ ਛੱਡ ਦੇ ਮਾਣ, ਅੱਜ ਕੱਲ੍ਹ ਭੋਏ ਲੇਟਣਾ, ਨਾ ਕਰ ਮਾਣ ਨਾ ਕਰ ਗਰਬ, ਨਾ ਕਿਹੜੀ ਸੁੰਦਰਤਾ ਕਿਹੜੀ ਤਾਕਤ। ਗੁਰਮੁਖੋ ਇੱਕ ਵਾਰੀ ਕਿਤੇ ਸੱਚੀ ਮੁੱਚੀ ਇੱਕ ਵਾਰੀ ਕਦੀ ਕਦੀ ਵਿਜ਼ਿਟ ਕਰ ਲਿਆ ਕਰੀਏ, ਕਦੀ ਕਿਸੇ ਜਿੱਥੇ ਦੁਖੀ ਨੇ ਨਾ ਦੋ ਛਿਨ ਕਿਤੇ ਜਾ ਆਇਆ ਕਰੀਏ, ਸਿਰਫ ਵਿਆਹਾਂ ਸ਼ਾਦੀਆਂ 'ਤੇ ਨਾ ਜਾਈਏ, ਉੱਥੇ ਜਾ ਕੇ ਤਾਂ ਰੱਬ ਭੁੱਲ ਜਾਂਦਾ ਢੋਲ ਢਮੱਕਿਆਂ ਦੇ ਅੰਦਰ, ਕਿਤੇ ਹਾਏ ਹਾਏ ਕੂਕਦਿਆਂ ਕੋਲ ਵੀ ਦੋ ਛਿਨ ਜਾਇਆ ਕਰੀਏ, ਕੰਨਾਂ ਨੂੰ ਹੱਥ ਲੱਗਦੇ ਸਾਹ ਸੰਗਤ, ਫਿਰ ਪਤਾ ਲੱਗਦਾ ਵੀ ਅਸੀਂ ਕਿਹੜੀ ਤੰਦਰੁਸਤੀ ਦਾ ਕਿਹੜੀ ਤਾਕਤ ਦਾ ਕਿਹੜੇ ਬਲ ਦਾ ਮਾਣ ਕਰ ਰਹੇ ਹਾਂ। ਸੱਚੇ ਸਾਹਿਬ ਜੀ ਕਿਰਪਾ ਕਰਿਓ, ਇਮਤਿਹਾਨ ਵਿੱਚ ਨਾ ਪਾਇਓ, ਪਰ ਗਰਬ ਨਹੀਂ ਕਰਨਾ ਸਾਧ ਸੰਗਤ, ਮਾਣ ਨਹੀਂ ਕਰਨਾ, ਸ਼ੁਕਰਾਨਾ ਕਰੀਏ ਜੇ ਪ੍ਰਸਾਦ ਤੇਰਾ ਸੁੰਦਰ ਰੂਪ, ਜੇ ਪ੍ਰਸਾਦ ਅਰੋਗ ਕੰਚਨ ਦੇਹੀ, ਸ਼ੁਕਰਾਨਾ ਕਰੀਏ। ਗਰਬ ਕਰਤ ਹੈ ਦੇਹ ਕੋ, ਅਤੇ ਜਿਹਦਾ ਗਰਬ ਕਰ ਰਿਹਾ ਹੰਕਾਰ ਕਰ ਰਿਹਾ, ਬਿਨਸੈ ਛਿਨ ਮੈਂ ਮੀਤ, ਅੱਖੀ ਝਮਕਣ ਜਿੰਨਾ ਸਮਾਂ, ਅਤੇ ਜਿਹਨੂੰ ਸਾਰੇ ਜੱਫੀਆਂ ਪਾਉਂਦੇ ਸੀ ਕੀ ਕਹਿੰਦੇ ਜੀ ਛੇਤੀ ਹੁਣ ਬਾਹਰ ਲੈ ਜਾਓ, ਪ੍ਰੇਤ ਪ੍ਰੇਤ ਕਰ ਪਾ ਕੇ, ਸਭ ਸਭ ਜੀ ਸੰਗ ਸਖਾ ਸਭ ਤੱਜ ਗਏ, ਕੋਈ ਵੀ ਨਹੀਂ ਨਾਲ, ਫਿਰ ਰੱਖਣਗੇ ਘਰ ਵੀ ਰੱਖ ਲਓ ਹੁਣ ਇਹਨੂੰ, ਉਹੀ ਚਮੜੀ ਹੈ ਜਿਹੜੀ ਕੱਲ੍ਹ ਚੰਗੀ ਲੱਗਦੀ ਸੀ, ਉਹੀ ਕਾਇਆ ਹੈ ਜਿਹੜੀ ਦੂਜਿਆਂ ਨੂੰ ਦਿਖਾਉਂਦਾ ਸੀ, ਜਿਹਦੇ ਤੋਂ ਪ੍ਰਭਾਵਿਤ ਹੋ ਕੇ ਤੇਰੇ ਰਿਸ਼ਤੇ ਜੁੜੇ ਸੀ, ਤੇਰੀ ਪਤਨੀ ਸੀ, ਤੇਰੇ ਬਾਕੀ ਸੱਜਣ ਸੀ, ਵਾਹ ਵਾਹ ਬੜਾ ਸੋਹਣਾ ਲੱਗਦਾ। ਸਾਰੀ ਸੁੰਦਰਤਾ ਇੱਕ ਅੱਖੀ ਦੇ ਫੋਰੇ ਵਿੱਚ ਸਵਾਹ ਹੋ ਗਈ, ਰਾਖ ਹੋ ਗਈ, ਨਾ ਗਰਭ ਕਰ। ਗਰਬ ਕਰਤ ਹੈ ਦੇਹ ਕੋ ਬਿਨਸੈ ਛਿਨ ਮੈਂ ਮੀਤ, ਸੱਚਾਈ ਦਿਖਾਈ ਹੈ, ਡਰਾਇਆ ਨਹੀਂ ਸਾਨੂੰ, ਸਾਨੂੰ ਹਲੂਣਾ ਦਿੱਤਾ, ਅੱਖਾਂ ਖੋਲ ਅਸਲੀਅਤ ਵੇਖ, ਮਤ ਸੋਚਣਾ ਵੀ ਪਤਾ ਨਹੀਂ ਗੁਰੂ ਸਾਹਿਬ ਕਿਉਂ ਸਾਨੂੰ ਡਰਾ ਡਰਾ ਕੇ ਕੀ ਕਰਦੇ ਪਏ ਆ, ਸਾਡੀਆਂ ਅੱਖਾਂ ਖੋਲ ਰਿਹਾ ਮਹਾਰਾਜ ਵੀ ਤੂੰ ਬਹੁਤ ਗਲਤ ਸੋਚ ਰਿਹਾ, ਕਾਗਜ਼ ਵਾਂਗ ਇਹਨੇ ਗਲ ਜਾਣਾ ਹੈ, ਮਾਣ ਨਾ ਕਰ। ਜਿਹ ਪ੍ਰਾਣੀ ਹਰ ਜਸ ਕਹਿਓ, ਹਾਂ ਇਹ ਦੇਹ ਸਫਲ ਉਹਨਾਂ ਦੀ ਹੈ ਜਿਨ੍ਹਾਂ ਦੀ ਰਸਨਾ ਨੇ ਵਾਹਿਗੁਰੂ ਜਪਿਆ, ਜਿਨ੍ਹਾਂ ਦੇ ਕੰਨਾਂ ਨੇ ਗੁਣ ਸਰਵਣ ਕੀਤੇ, ਜਿਨ੍ਹਾਂ ਨੇ ਅੱਖਾਂ ਨੇ ਰੱਬ ਤੱਕਿਆ, ਜਿਨ੍ਹਾਂ ਦੇ ਹਿਰਦੇ ਅੰਦਰ ਉਹ ਵੱਸ ਗਿਆ, ਦੇਹੀ ਤਾਂ ਫਿਰ ਪਵਿੱਤਰ ਹੋ ਗਈ, ਅਤੇ ਇਕੱਲੀ ਦੇਹੀ ਕਿੱਥੇ, ਫਿਰ ਤਾਂ ਪਵਿੱਤਰ ਹੋਏਗੋ ਗ੍ਰਾਮ। ਵਾਹ ਜੀ ਵਾਹ, ਦੇਹੀ ਸਫਲ ਕਰ ਲਈ ਜੀ, ਕਿੱਥੇ ਦੇਹੀ ਜਿਹੜੀ ਸੀ ਉਹ ਰਾਖ ਦੀ ਢੇਰੀ ਸੀ, ਕਿੱਥੇ ਦੇਹੀ ਸਫਲ ਕਰ ਲਈ। ਜੇ ਪ੍ਰਾਣੀ ਹਰ ਜਸ ਕਹਿਓ, ਨਾਨਕ ਤੇਹ ਜੱਗ ਜੀਤ, ਜਿਹਦੇ ਕੋਲ ਫੌਜਾਂ ਸੀ ਉਹਨੇ ਨਹੀਂ ਜੱਗ ਜਿੱਤਿਆ, ਜਿਹਦੇ ਕੋਲ ਅਸਲਾ ਬਰੂਦ ਸੀ ਉਹਨੇ ਨਹੀਂ ਜੱਗ ਜਿੱਤਿਆ, ਜਿਹਨੇ ਆਪਣੇ ਮਨ ਦੇ ਮਾਣ ਨੂੰ ਮਾਰਿਆ, ਉਹਨੂੰ ਪਤਾ ਲੱਗਿਆ ਵੀ ਹੰਕਾਰ ਛੱਡ ਦੇਣਾ, ਵਾਹਿਗੁਰੂ ਚੇਤੇ ਆਇਆ, ਮਨ ਕਾਬੂ ਆਇਆ, ਮਨ 'ਤੇ ਫਤਿਹ ਪਾਈ, ਜੱਗ ਆਪੇ ਜਿੱਤਿਆ ਗਿਆ ਜੀ। ਫੌਜਾਂ ਵਾਲੇ ਤਾਕਤਾਂ ਵਾਲੇ ਬਲੀ ਸਿਕੰਦਰ ਹਾਰ ਗਏ, ਪਰ ਜਿਹ ਪ੍ਰਾਣੀ ਹਰ ਜਸ ਕਹਿਓ, ਨਾਨਕ ਤੇਹ ਜਗ ਜੀਤ, ਜਿਹ ਘਟ ਸਿਮਰਨ ਰਾਮ ਕੋ, ਹਿਰਦੇ ਦੇ ਵਿੱਚ ਘਟ ਯਾਦ, ਸਿਮਰਨ ਦਾ ਅਰਥ ਹੈ ਯਾਦ, ਭੁੱਲਿਆ ਹੀ ਨਹੀਂ ਜੀ, ਜੀਭ ਭਾਵੇਂ ਚੁੱਪ ਹੈ ਪਰ ਘਟ ਵਿੱਚ ਸਿਮਰਨ, ਚਿੱਤ ਦੇ ਅੰਦਰੋਂ ਵਿਸਰਿਆ ਹੀ ਨਹੀਂ ਜੀ। ਜਿਹ ਘਟ ਸਿਮਰਨ ਰਾਮ ਕੋ, ਸੋ ਨਰ ਮੁਕਤਾ ਜਾਨ, ਮੁਕਤੀ ਹੋ ਗਈ ਉਹਦੀ, ਮਰਿਆ ਨਹੀਂ ਅਜੇ ਪਰ ਮੁਕਤੀ ਹੋ ਗਈ। ਅਸੀਂ ਮਰਨ ਤੋਂ ਬਾਅਦ ਕਹਿੰਦੇ ਹਾਂ ਫਲਾਣੇ ਦੀ ਮੁਕਤੀ ਨਹੀਂ ਹੋਈ, ਤੁਰਿਆ ਫਿਰਦਾ, ਜਿਉਂਦੇ ਦੀ ਵੀ ਮੁਕਤੀ ਨਹੀਂ ਹੋਈ, ਇੱਦਾਂ ਹੀ ਭਟਕਦਾ ਫਿਰਦਾ। ਮਰੇ ਦੀ ਗੱਲ ਛੱਡ ਦਿਓ, ਜਿਉਂਦੇ ਵੀ ਭਟਕਦੇ ਫਿਰਦੇ ਆ, ਜਿਉਂਦੇ ਵੀ ਅਵਗਤ ਨੇ, ਜਿਉਂਦੇ ਵੀ ਭੂਤਨੇ ਨੇ,
नहीं मुक्ति हुई, मुक्ति उन्हां दी हुई जिन्हां दे घट विच चेता है वाहिगुरु है, वह जिंदे ऐसे जीवे आ जिस मन वसिया सोए नानक अवरना जीवै कोए। बाकी सब जिंदे भूत ने फिर रहे, जिंदियां अवकत रूहां फिर रही, मुक्ति नहीं हुई। तू ना उड़ीक भी मरण तो बाद तेरा पाठ होना है, मरण तो बाद तेरिया जुत्तियां बिस्तरे चाढ़ने ने, मरण तो बाद तेरिया हड्डियां नू लैके जाना कि फिर तेरी मुक्ति होनी है। फलाने की जी किरिया नहीं की उसकी मुक्ति नहीं हुई, इन्हां किरियावां नाल मुक्ति नहीं हुंदी। ये पखंड च पा के लुट्टन वालिया ने तुहानू लुट्टिया। गां दान कर दिओ, मां दान कर दिओ, अनाज दान कर दिओ, मंजा बिस्तरा जुत्ती, ये तो असीं भी नहीं छड्डिया काम ना सिखां ने, जां गुरुद्वारे दे प्रबंधक लै जाणगे जां गुरुद्वारे दे भाई साहब लै जाणगे। भाई साहब दे हाथ भी नहीं आउंदा हुण, हुण ओह डाढे ने, जे किसी गरीब दे आ जांदा शायद तां वी भला हो जांदा। सो सच्चे पातशाह जी कहिंदे भी ये मुक्त द्वारा नहीं है। गर्व करदा, हंकार नाल भरिया होया, कोई कहिंदा भी मुक्ति हो जाएगी, वाहिगुरु चेते नहीं है, जिंदे जी कदी परमेश्वर का नाम ही नहीं जपया, याद ही नहीं आई, हुण सारा टब्बर मरे हुए दियां हड्डियां लैके जा रहा कि फिर कहिंदे हुण मुक्ति हो गई है। जे तुसीं सनातनी प्रोसैस पढ़ो ना जी, वह बहुत ही अजीब है भी इन्ने दिन रूह इत्थे है, फिर उन्हें नाल चलना है, कई तो टिकट भी लेंदे नाल तुरन लग्या। अमृतसर एक गड्डी चलती होंगी हरिद्वार में जाती, जनरल सस्ती सी, हुण पता नहीं चलती कि नहीं, रात में चलती, सवेरे हरिद्वार पहुँच जाती, तो वो बहुतियां सीटां खाली होंदियां क्योंकि दो दो टिकटां लईयां होंदियां, एक जी दियां हड्डियां है भी उन्हूं भी लैके जा रहे उत्थे छड्डन चले। हरिद्वार रब का घर है, इस वास्ते उत्थे छड्डन चले। जिहड़ा जिंदे जी भटक रहा अवगा तो उन्हें कित्थे छड्डना उन्हूं भाई। सच्चे पातशाह कहिंदे जिहे घट सिमरन राम को सो नर मुक्ता जान। मुक्त होना, छुट जाना, खलासी हो जानी। मुक्ति कोई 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 ऐसा प्लेटफॉर्म नहीं है, टिकाणा नहीं है भी उत्थे चले गए मुक्ति मुक्त है। पहले ये वेखी भी बजे कादे चा, छुट्टन की गल तो बाद वेच है। जो जो कर्म कियो लालच लागा तेह ते आप बंधायो, अज इहदे च बजे होए आ, इहदा छुट्टना ही तो मुक्ति है। बंधन तोर छोर बिख्या ते गुर को शब्द मेरा हीर है दीन। ये गुरु के शब्द ने साडे हिरदे च वस के साडे बंधन कट्टणे आ। सतगुर बंधन तोड़ निरारे, बौड़ ना गर्भ मझारी जीओ, सतगुर सिख के बंधन कट है। असी पता नहीं किहड़ियां पखंडियां कोलों मुक्ति लभ रहे हैं। कर्मकांड छड्ड, जिंदे जी ना जिंदे जी अपनी मुक्ति का प्रबंध कर, वो नहीं मरण तो बाद वाली। मुए हुए जो मुक्त दोगे, मैनू नहीं चाहिए, उन्होंने कहा चुको इनू, मुक्त ना जाना कोई ला, मैं नहीं लैनी है मुक्ति। उन्होंने कहा राज ना चाहूँ मुक्त ना चाहूँ। इत्थे टुटन बंधन साढ़े, जे घट सिमरन राम को सो नर मुक्ता जान। कमाल होगी जी, मुक्त कादा होए, छुट्टे कादे, खलासी कादी होई, संगल कादे टुटे, बंदे रब हो गए साध संगत जी। तेह नार हार अंतर नहीं, तेह नार हार, वो बंदा ते रब एक हो गए। कतरा समुंदर हो गया पर मिट जना के नहीं, लोगों दस के नहीं भी लोको हुण मेरे डेरे ते आओ मैं रब बन गया, हुण मैनू मत्थे टेको, मेरे को थापड़ा लाओ मैं रब बन गया, नहीं। जिद्दन मिटिया, जिद्दन घट वाहिगुरु वसिया, मैं मुक्की, तेह नार हार अंतर नहीं, व्यथ खत्म हो गई। ओए जो बीच हम तुम कश होते, जड़ी मेरी ते तेरे च व्यथ सी, तिन की बात, वो पहला होएगी हुण मुक गई। खोलियो कपाट तां ठहर गया ना जी, फिर टिक गया मन, मन ठहरा।
कमाल दी ये है पदवी जिदे तो मैं लगातार बेनती तुहाडे चरणां च कर रहा भी गुरु तेग बहादुर पातशाह जी कहिंदे इहदे तो घट नहीं इत्थे पहुँचना जिथे जाके नानक लीन भयो गोबिंद सिंह ज्यों पानी संग इन्ने नाल नहीं सरना भी जी पिछले साल मैं कार मंगी सी कार मिल गई मैं पिछले साल गड्डी मंगी सी गड्डी मिल गई नौकरी मंगी सी नौकरी मिल गई दोते पोते मंगे सी मिल गए ये नाल नहीं सरना इत्थे पहुँचना भी लीन भयो ते नार हार अंतर नहीं असी बहुत थले सारी जा रहे हैं इत्थे संतुष्ट हाँ बस बस जी बल्ले बल्ले वो कहिंदे नहीं तैनू बहुत कुछ देना मैं नानक साची मान ये गल मन यकीन कर रब हो गए लोग उत्थे पहुंच जांदा मनुख मन लै इस गल नू कौन जी जेह घट सिमरन राम को ते जे घट विच नहीं होया ते मत्था मैं मैं टेक जांदा पर घट अजे सखना ही है सखना भी नहीं जी होर बड़ा कुछ भरिया होया घट मतलब आ हिरदा निंदिया है चुगली है बखीली है नफरत है ईरखा है घृणा है हंकार है वैर है ठगी है धोखा है फरेब है जे घट सिमरन उत्थे सिमरन कितना आना जी याद कितना आनी नहीं आई वेखो अगला ला की कहिंदा लिख दिता नहीं आया जी हुण तक सिमरन नहीं आया बाकी सब कुछ आया कल्ले बैठियां नूं बड़ा कुछ सता रहा किसी प्रति नफरत सता रही है वो बंदा मैनूं चंगा नहीं लगता किसी प्रति माड़े विचार आ रहे हैं वाशना सता रही है बड़ा कुछ सता रहा है तो जे कितें कल्ले बैठियां वाहिगुरू चेते आए तो सतां के नहीं सहज आएगा रस आएगा फिर किसी का बुरा नहीं चितवांगे फिर बुरे का भला करने वाली बिरती आएगी क्रोध मरेगा गुस्सा मन ना आए तो सच्चे पातशाह जी कहिंदे वेखी तेरी बिरती बदलदे अनुसार तू किन्ना अरोग हो जाएगा किन्ना अंदरों हल्का हो जाएगा तू आप सद्दा दे रहा रोगां नूं तू आप अपनी जिंदगी नूं नरक बना रहे हैं ते जिद्दन तू इदां हल्का हो गया ना सहज आ गया याद आई देही रोग ना लगे पल्ले सब कुछ पाए रीता बुरे दा भला कर किन्ना सहज कल्ले बैठे एवें सड़ी बली जा रहे क्रिजी जा रहे जिस बंदे नाल साडा वाह वास्ता नहीं हुंदा उन्हें सानू क्रॉस करके साडी पदवी नहीं लैनी उन्हें सानू कितें उच्चे उठ के नीवे नहीं दिखाउणा उहदे प्रति भी असीं पता नहीं क्यों अपने आप नूं बेचैन करी जांदे इस वास्ते जिहड़ी गल महाराज ने कही सी ना रब बनण वास्ते जेह घट सिमरन राम को ओह नहीं गल बणी ते साडे इस घट विच साडे इस हिरदे च होर कुछ है महाराज कहिंदे चलो ठीक है सुन फिर जे नहीं है तो फिर की है एक भगत भगवान जिह प्राणी कै नाहे मन गल गुरमुखो इत्थे ये नहीं है भी उहदे कपड़े किहो जिहे होण जिहदे गेरुए ने जिहदे सफेद ने उहदी नहीं कीती जिहड़ा भी मनुख है जे उहदे हिरदे च एक दा वासा नहीं है एक नाल नहीं जुड़िया एक मूल नाल नहीं जुड़िया जिदे सदका असीं बोल रहे हाँ जू रहे हाँ संसार ते हाँ जिदे करके सारी खेड वरत रही है वो ही नहीं हैगा साडे चेते चेते च ते फिर असीं इंसान नहीं हाँ जी फिर असीं कदी लोभ ग्रसे कुत्ते कदी गंदगी खाण वाले सूअर नहीं जी शरीर करके तो बंदे हाँ तो एक गल कही बाबा जी ने बाणी अंदर तुसी श्लोक सुनते हो कबीर सुक साकत ते सुकर भलो साकत ते कहिंदे ओ साकत कौन जिन हर रस साधना जाणिया अंतर होमै ये पछाण हुंदी साकत दी
ਕਹਿੰਦੇ ਸਾਕਤ ਨਾਲੋਂ ਤਾਂ ਸੂਅਰ ਚੰਗਾ, ਤੂੰ ਕਹਿੰਦਾ ਵੀ ਮੈਂ ਸਰੀਰ ਕਰਕੇ ਬੰਦਾ, ਉਹ ਸੂਅਰ ਹੈ, ਤੇਰੇ ਨਾਲੋਂ ਤਾਂ ਉਹ ਸੂਰ ਚੰਗਾ ਰੱਖਿਆ। ਅੱਛਾ ਗਾਓ, ਉਹ ਗੰਦਗੀ ਤਾਂ ਖਾ ਰਿਹਾ, ਪਿੰਡ ਦੀ ਸਫਾਈ ਤਾਂ ਕਰ ਰਿਹਾ, ਤੂੰ ਗੰਦਗੀ ਪਾ ਰਿਹਾ। ਹੁਣ ਇਸ ਸ਼ੀਸ਼ੇ ਵਿੱਚ ਮੈਂ ਆਪਣੇ ਆਪ ਨੂੰ ਵੇਖਣਾ ਬਾਈ, ਵੀ ਗੁਰੂ ਸਾਹਿਬ ਜੀ ਕਿੰਨੀ ਕੁ ਮਾਨਤਾ ਦੇ ਕੇ ਹਾਰ ਝੋਲੀ 'ਚ ਪਾ ਰਹੇ, ਗਲ 'ਚ ਕਿੰਨੇ ਕੁ ਸਨਮਾਨੇ ਗਏ ਹਾਂ ਆਪੇ ਪਤਾ ਲੱਗ ਜਾਣਾ ਜੀ, ਕਿੰਨੇ ਕੁ ਪ੍ਰਵਾਨ ਚੜ੍ਹ ਗਏ ਹਾਂ, ਕਿੰਨਾ ਕੁ ਸਾਡਾ ਮੱਥਾ ਟੇਕਿਆ, ਪੈਸੇ ਚਾੜ੍ਹੇ, ਪ੍ਰਵਾਨ ਹੋ ਗਏ ਆ, ਕਿੰਨਾ ਕੁ ਗੁਰੂ ਸਾਹਿਬ ਜੀ ਨੇ ਸਾਨੂੰ ਥਾਪੜਾ ਦੇ ਕੇ ਕਿਹਾ ਸ਼ਾਬਾਸ਼ ਤੂੰ ਸਹੀ ਕਰ ਰਿਹਾ, ਆਹ ਫੈਸਲਾ ਅਸੀਂ ਕਰ ਲਈਏ। ਏਕ ਭਗਤ ਭਗਵਾਨ ਜੇ ਪ੍ਰਾਣੀ ਕਹਿ ਨਾਹੇ ਮਨ ਜੈਸੇ ਸੁਕਰ ਸਵਾਨ, ਨਾਨਕ ਮਾਨੋ ਤਾਹੇ ਤਨ। ਅਜੇ ਤਾਂ ਸਵਾਨ 'ਚ ਵੀ ਜੇ ਦੂਜਾ ਪੱਖ ਵੇਖੀਏ ਤਾਂ ਵਫਾਦਾਰੀ ਦਾ ਗੁਣ ਹੁੰਦਾ, ਕੁੱਤੇ 'ਚ ਵੀ। ਮਹਾਰਾਜ ਕਹਿੰਦੇ ਬੰਦਾ ਤਾਂ ਸੂਅਰ ਅਤੇ ਕੁੱਤੇ ਨਾਲੋਂ ਵੀ ਗਿਰ ਗਿਆ ਕਈ ਵਾਰੀ, ਇੱਦਾਂ ਦੀ ਬੱਤਰ ਹਾਲਤ ਹੋਈ ਬੰਦੇ ਦੀ, ਇੰਨਾ ਨਾ ਸ਼ੁਕਰਾ ਹੋਇਆ, ਇੰਨਾ ਅਕਿਰਤ ਕਣ ਹੋਇਆ, ਆਪਣੇ ਖਸਮ ਦਾ ਵੀ ਵਫਾਦਾਰ ਨਾ ਰਿਹਾ ਅਤੇ ਹਲਕਾਏ ਕੁੱਤੇ ਵਰਗਾ ਬਣ ਗਿਆ ਜੀ। ਜੈਸੇ ਸੂਕਰ ਸਵਾਨ, ਏਕ ਭਗਤ ਭਗਵਾਨ ਜਿਹ ਪ੍ਰਾਣੀ ਕਹਿ ਨਾਹੇ ਮਨ, ਜੈਸੇ ਸੂਕਰ ਸਵਾਨ ਨਾਨਕ ਮਾਨੋ ਤਾਹੇ ਤਨ। ਉਸ ਜੀਵਨ ਨੂੰ, ਉਸ ਸਰੀਰ ਨੂੰ, ਉਸ ਬੰਦੇ ਨੂੰ ਐਂ ਸਮਝ ਲਓ ਵੀ ਉਹ ਸੂਅਰ ਅਤੇ ਕੁੱਤਾ ਹੀ ਹੈ, ਹਲਕਾਇਆ ਹੋਇਆ, ਗੰਦਗੀ ਖਾਣ ਵਾਲਾ। ਅਤੇ ਕਿਤੇ ਤਾਂ ਇਹ ਵੀ ਕਿਹਾ ਵੀ ਉਹ ਵੀ ਚੰਗੇ ਤਿਰ ਨਾਲ। ਸਵਾਮੀ ਕੋ ਗ੍ਰਹਿ ਜਿਉਂ ਸਦਾ, ਹੁਣ ਦੂਜੀ ਕੁਆਲਿਟੀ ਜੀ। ਕਹਿੰਦੇ ਨਹੀਂ ਨਹੀਂ, ਕੁੱਤੇ 'ਚ ਵੀ ਇੱਕ ਗੁਣ, ਕਈ ਵਾਰੀ ਵਫਾਦਾਰ ਜਿਹੜਾ ਕੁੱਤਾ ਹੁੰਦਾ ਨਾ, ਜਿਹੜਾ ਅਵਾਰਾ ਨਾ ਹੋਏ, ਜਿਹੜਾ ਖਸਮ ਦਾ ਹੋ ਕੇ ਰਹਿ ਜੇ, ਉਹ ਕੁੱਤਾ ਵੀ ਬੰਦੇ ਨਾਲੋਂ ਚੰਗਾ ਹੁੰਦਾ, ਘੱਟੋ ਘੱਟ ਆਪਣੇ ਖਸਮ ਦਾ ਦਰ 'ਤੇ ਨਹੀਂ ਛੱਡਦਾ। ਸਵਾਮੀ ਕੋ ਗ੍ਰਹਿ ਜਿਉਂ ਸਦਾ, ਸਵਾਨ ਤਜਤ ਨਹੀਂ ਨਿੱਤ। ਬਾਬਾ ਬੁੱਲੇ ਨੇ ਲਿਖਿਆ ਸਾਧ ਸੰਗਤ, ਕਹਿੰਦੇ ਕੁੱਤੇ ਦੀ ਕੁਆਲਿਟੀ ਬੜੀ ਉੱਤਮ ਹੁੰਦੀ ਆ, ਖਸਮ ਝਿੜਕਦਾ ਹੀ ਹੈ ਅਤੇ ਤਾਂ ਵੀ ਦਰਵਾਜ਼ਾ ਨਹੀਂ ਛੱਡ ਕੇ ਜਾਂਦੇ, ਸਾਈਂ ਦਾ ਦਰ ਮੂਲ ਨਾ ਛੱਡਦੇ, ਭਾਵੇਂ ਸੌ ਸੌ ਪੈਵਣ ਜੁੱਤੇ, ਉੱਠ ਬੁੱਲਿਆ ਉੱਠ ਗੁਰੂ ਮਨਾ ਲੈ, ਨਹੀਂ ਤਾਂ ਬਾਜੀ ਲੈ ਗਏ ਕੁੱਤੇ, ਕੁੱਤੇ ਜਿੱਤ ਗਏ ਹੀ ਉਹ ਤੇਰੇ ਨਾਲੋਂ, ਉਹ ਨਹੀਂ ਉਹ ਖਸਮ ਦਾ ਦਰ ਛੱਡ ਰਹੇ। ਸਵਾਨ ਜਿਵੇਂ ਜਿਵੇਂ ਕੁੱਤਾ ਖਸਮ ਦਾ ਦਰ ਨਹੀਂ ਛੱਡਦਾ, ਉਹ ਵਫਾ ਪਾਲਦਾ, ਉਹ ਨਹੀਂ ਗੁਰਮੁਖੋ ਯਕੀਨ ਕਰਿਓ ਜੀ, ਪਾਲੇ ਹੋਏ ਕੁੱਤੇ ਤੁਸੀਂ 20 ਮੀਲ ਦੂਰ ਛੱਡੋ ਨਾ ਉਹਨਾਂ ਨੂੰ ਕਿਤੇ, ਫਿਰ ਉਹ ਆਪਣੇ ਖਸਮ ਦੇ ਘਰ ਆ ਜਾਣ, ਇੰਨੇ ਜੁੜੇ ਹੁੰਦੇ ਆ। ਨਾਨਕ ਇਹ ਬਿਦ ਹਰ ਭਜੋ, ਇੱਕ ਮਨ ਹੋਏ ਇੱਕ ਚਿੱਤ, ਇਹ ਮਨ ਹਰ ਜੀ ਤੇ ਆਏ ਤੂੰ, ਇੱਕ ਮਨ ਇੱਕ ਚਿੱਤ ਪਾਏ, ਇੱਦਾਂ ਸਿਮਰ ਇੱਕ ਮਨ। ਹੁਣ ਚਿੱਤ ਤੇਰਾ ਕਿਤੇ ਉਡਾਰੀਆਂ ਮਾਰਿਆ, ਮਨ ਦੇ ਕੋਈ ਫੁਰਨੇ ਆ ਰਹੇ, ਸਰੀਰ ਲੈ ਕੇ ਕਦੀ ਕਿਸੇ ਥਾਂ 'ਤੇ ਭਟਕਦਾ ਫਿਰਦਾ, ਨਾ ਤੇਰਾ ਸਰੀਰ ਇੱਕ ਥਾਂ 'ਤੇ, ਨਾ ਤੇਰਾ ਚਿੱਤ ਇੱਕ ਥਾਂ 'ਤੇ, ਨਾ ਤੇਰੇ ਮਨ ਦੇ ਫੁਰਨੇ ਇੱਕ ਥਾਂ 'ਤੇ, ਫਿਰ ਤੇਰੀ ਹਾਲਤ ਤਾਂ ਕੁੱਤੇ ਤੋਂ ਵੀ ਬੱਤਰ ਹੋ ਗਈ। ਵਫਾਦਾਰ ਕੁੱਤੇ ਕੋਲੋਂ ਸਿੱਖ, ਜਦੋਂ ਵਫਾਦਾਰ ਕੁੱਤੇ ਦੀ ਗੱਲ ਆਉਂਦੀ ਹੈ ਨਾ, ਤਾਂ ਬਾਬਾ ਵੀਰ ਸਾਹਿਬ ਕਹਿੰਦੇ ਮਾਲਕਾ ਮੈਂ ਤੇਰੇ ਕੁੱਤੇ ਵਰਗਾ, ਕਹਿੰਦੇ ਨਾ ਜੀ ਹਾਂ ਕੂਕਰ ਤੇਰੇ ਦਰਬਾਰ, ਕਬੀਰ ਕੂਕਰ ਰਾਮ ਕੋ। ਵੀ ਮੈਨੂੰ ਮਾਣ ਮਹਿਸੂਸ ਹੁੰਦਾ ਵੀ ਜੇ ਮੈਨੂੰ ਕੋਈ ਕੁੱਤਾ ਆਖੇ ਵੀ ਚਲੋ ਸ਼ੁਕਰ ਆ ਕੁੱਤਾ ਵਫਾਦਾਰ ਤਾਂ ਹੁੰਦਾ ਨਾ, ਕਬੀਰ ਹਾਂ ਕੂਕਰ ਤੇਰੇ ਦਰਬਾਰ, ਕਹਿੰਦੇ ਇੱਥੇ ਬਾਬਾ ਕਬੀਰ ਸਾਹਿਬ ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜੈ ਖਿੰਚੈ। ਇਹ ਹੈ ਵਫਾਦਾਰੀ ਵੀ ਤੇਰੇ ਰੱਸੀ ਡੋਰੀ ਤੇਰੇ ਹੱਥ 'ਚ, ਜਿੱਧਰ ਕਹੇਗਾ ਉੱਧਰ ਜਾਵਾਂਗਾ, ਮੈਨੂੰ ਕੁੱਤਾ ਖਵਾਉਣ 'ਚ ਵੀ ਮਾਣ ਹੈ। ਲਾਲ ਸਾਗੇ ਗੁਲਾਮ, ਸਾਗ ਫਾਰਸੀ ਦਾ ਸ਼ਬਦ ਹੈ, ਕੁੱਤੇ ਨੂੰ ਕਹਿੰਦੇ ਆ। ਅਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਕਾਲਜੇ ਨਾਲ ਲੱਗਣ ਵਾਲੇ, ਜਿਨ੍ਹਾਂ ਨੂੰ ਮਹਾਰਾਜ ਜੱਫੀ ਪਾ ਕੇ ਘੁੱਟ ਕੇ ਕਹਿੰਦੇ ਆ ਲਾਲ, ਉਹ ਕਹਿੰਦੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਇਹ ਲਾਲ ਤੇਰੇ ਘਰ ਦਾ ਕੁੱਤਾ ਬਣ ਜੇ, ਇਹਦੇ ਤੋਂ ਵਧੀਆ ਹੋਰ ਕਿਹੜਾ ਗੁਣ ਹੋ ਸਕਦਾ। ਲਾਲ ਸਗੇ ਗੁਲਾਮ ਗੁਰਗੋਬਿੰਦ, ਦਾਗਦਾਰੇ ਨਾਮ ਗੁਰਗੋਬਿੰਦ ਸਿੰਘ, ਲਾਲ ਸਗੇ ਗੁਲਾਮ। ਮਹਾਰਾਜ ਨੇ ਪੁੱਛਿਆ ਵੀ ਲਾਲ ਜੀ ਇੱਥੇ ਬਹਿ ਕੇ ਹੁਣ ਪ੍ਰਸ਼ਾਦਾ ਛਕਣ ਹਜ਼ੂਰ, ਕੱਲ੍ਹ ਕੁੱਤਾ ਬੈਠਾ ਸੀ
ਤੇ ਉਹ ਵੀ ਹਰਕਤਾਂ ਕਰਦਾ ਸੀ, ਨੀਝ ਲਾ ਕੇ ਤੱਕਦਾ ਸੀ। ਸੱਚੇ ਪਾਤਸ਼ਾਹ ਨੇ ਤੁੱਟ ਕੇ ਆਪਣੀ ਗ੍ਰਾਹੀ ਬਖਸ਼ੀ ਅਤੇ ਜਨਮਾਂ ਦੀ ਭੁੱਖ ਉਤਰੀ, ਨਦਰੇ ਨਿਆਇਤ ਨਾਲ ਨਿਵਾਜਿਆ ਗਿਆ, ਸਾਹਿਬਾਂ ਦਾ ਟੁਕੜਾ ਨਸੀਬ ਹੋਇਆ, ਉਹ ਭਾਗਾਂ ਵਾਲਾ ਚਲਿਆ ਗਿਆ ਤ੍ਰਿਪਤ ਹੋ ਕੇ, ਭੁੱਖਾਂ ਮਿਟੀਆਂ। ਅਤੇ ਅੱਜ ਇਹ ਬਹਿ ਗਿਆ ਦੁਨੀਆ ਦਾ ਆਲਮ ਫਾਜ਼ਲ, ਔਰੰਗਜ਼ੇਬ ਦੀ ਸਲਤਨਤ ਵਿੱਚ ਜਿਹਦੇ ਵਰਗਾ ਕੋਈ ਨਹੀਂ। ਅਤੇ ਉਸੇ ਤਰ੍ਹਾਂ ਹੀ ਜਿੱਥੇ ਕੱਲ੍ਹ ਕੁੱਤਾ ਬੈਠਾ ਸੀ, ਮਹਾਰਾਜ ਅੰਤਰਜਾਮੀ ਮੁਸਕਰਾ ਕੇ ਕਹਿਣ ਲੈ, ਲਾਲ ਜੀ ਇੱਥੇ। ਕਹਿੰਦੇ ਜੀ ਕੱਲ੍ਹ ਕੁੱਤੇ 'ਤੇ ਤੁੱਠੇ ਸੀ ਤੁਸੀਂ। ਉਹ ਵੀ ਮੰਗਦਾ ਸੀ ਕੁਝ ਜਾਚਨਾ, ਅੱਖਾਂ ਹੀ ਅੱਖਾਂ 'ਚ ਕਹਿੰਦਾ ਸੀ, ਬਿਨਾਂ ਜ਼ਬਾਨ ਤੋਂ ਮੰਗਦਾ ਸੀ, ਅਤੇ ਤੁਸੀਂ ਮਿਹਰਬਾਨ ਹੋ ਗਏ, ਉਹਦੀ ਭੁੱਖ ਮਿਟਾਈ। ਮੈਂ ਵੀ ਮੰਗਦਾ ਹਾਂ। ਮਹਾਰਾਜ ਕਹਿਣ ਲੱਗੇ ਤੁਸੀਂ ਤਾਂ ਵਿਦਵਾਨ ਹੋ। ਸਾਹਿਬ ਕਹਿਣ ਭਾਈ ਸਾਹਿਬ ਕਹਿਣ ਲੱਗੇ, ਨੰਦ ਲਾਲ ਜੀ ਲੋਕਾਂ ਵਾਸਤੇ ਹੋਵਾਂਗਾ, ਤੇਰੇ ਵਾਸਤੇ ਕੁੱਤਾ ਪਾਤਸ਼ਾਹ ਤੇਰੇ ਦਰ ਦਾ। ਦਾਗ ਦਾਰੇ ਨਾਮ ਗੁਰੂ ਗੋਬਿੰਦ ਸਿੰਘ, ਲਾਲ ਸਗੇ ਗੁਲਾਮ ਗੁਰੂ ਗੋਬਿੰਦ ਸਿੰਘ। ਹੇ ਪਾਤਸ਼ਾਹ, ਇੱਦਾਂ ਦਾ ਬਣ ਜਾਵਾਂ ਸਵਾਮੀ ਕੋ ਗ੍ਰਹਿ ਜਿਉਂ ਸਦਾ। ਸਾਹਿਬਾਂ ਨੇ ਤੁੱਟ ਕੇ ਗੱਲ ਨਾ ਲਾਇਆ ਸੀ, ਮਰਾਮਤ ਕੀਤੀ ਸੀ, ਜਿਨ੍ਹਾਂ ਨੂੰ ਵਫਾ ਪਾਲਣੀ ਆ ਜਾਂਦੀ। ਸਾਧ ਸੰਗਤ, ਸਵਾਮੀ ਕੋ ਗ੍ਰਹਿ ਜਿਉਂ ਸਦਾ, ਸਵਾਨ ਤਜਤ ਨਹੀਂ ਨਿਤ, ਨਹੀਂ ਤਜਦਾ ਨਹੀਂ ਛੱਡ ਕੇ ਜਾਂਦਾ ਜੀ ਸਵਾਨ ਕੁੱਤਾ। ਨਾਨਕ ਇਹ ਬਿਦ ਹਰ ਭਜੋ, ਇੱਕ ਮਨ ਹੋਏ ਇੱਕ ਚਿੱਤ। ਇੱਦਾਂ ਵਾਹਿਗੁਰੂ ਸਿਮਰ, ਆਪਣੇ ਚੇਤਨ ਟਿਕਾ ਕੇ ਵਫਾਦਾਰੀ, ਇਹ ਨਾ ਭਟਕੇ। ਕੁੱਤੇ ਵਾਂਗੂ ਤੇਰਾ ਮਨ ਭਟਕ ਰਿਹਾ, ਜਿਵੇਂ ਲੋਭੀ ਕੁੱਤਾ ਭਟਕਦਾ ਨਾ, ਹਲਕਾਇਆ ਕੁੱਤਾ ਭਟਕਦਾ। ਇੱਦਾਂ ਨਾ ਭਟਕੇ, ਵਫਾਦਾਰ ਵਾਂਗ ਰਹਿ ਟਿਕ ਕੇ। ਤੀਰਥ ਬਰਤ ਅਰਦਾਨ ਕਰ, ਮਨ ਮੈਂ ਧਰੈ ਗੁਮਾਨ। ਨੇਕ ਕਰਮ, ਜਿਹਨੂੰ ਕਹਿੰਦਾ ਸੀ ਧਰਮ ਕਰਮ ਕਰ ਰਹੇ ਹਾਂ, ਬੜੇ ਚੰਗੇ ਕਰਮ ਕਰ ਰਹੇ ਹਾਂ, ਅਤੇ ਉਹ ਕਰਮ ਧਰਮ ਦੇ ਸਮਝਦਾ ਫਿਰਦਾ ਸੀ, ਨਾਲ ਹੰਕਾਰ ਨਾ ਭਰਿਆ ਹੋਇਆ। ਮਨ ਮੈਂ ਧਰੈ ਗੁਮਾਨ, ਨਾਨਕ ਨੇਹ ਫਲ। ਆਪਾਂ ਪਿੰਡਾਂ ਵਾਲੇ ਖੇਤੀ ਕਰਨ ਵਾਲੇ ਜ਼ਿਮੀਂਦਾਰੇ ਨੂੰ ਸਮਝਣ ਵਾਲੇ ਚੰਗੀ ਤਰ੍ਹਾਂ ਜਾਣ ਸਕਦੇ ਆ ਵੀ ਕੋਈ ਬੰਜਰ ਪੁੱਟ ਪੁੱਟ ਕੇ ਫਸਲ ਖੇਤ ਤਿਆਰ ਕਰੇ, ਬੀਜ ਬੀਜੇ, ਪਾਣੀ ਲਾਵੇ, ਪੌਦੇ ਉੱਗਣ, ਫਸਲ ਲਹਿ ਲਹਾਉਂਦੀ ਹੋਵੇ, ਅਤੇ ਮੁੜ ਕੇ ਉਹ ਛੁੱਟੇ ਤਿਲ ਬੁਆੜ ਜਿਉਂ, ਵਿੱਚ ਕੱਖ ਵੀ ਨਾ ਹੋਵੇ, ਫਲ ਹੀ ਨਾ ਪਵੇ, ਕਿੰਨਾ ਦੁੱਖ ਹੁੰਦਾ। ਮਹਾਰਾਜ ਕਹਿੰਦੇ ਇੱਦਾਂ ਹੀ ਜਿਹੜੇ ਲੋਕ ਚੰਗੇ ਭਲੇ ਕਰਮ ਕਰਦੇ ਕਰਦੇ ਹੰਕਾਰ ਨਾਲ ਭਰੇ ਹੁੰਦੇ ਆ ਨਾ, ਉਸ ਫਸਲ ਵਰਗੇ ਆ ਜਿਹਦੇ 'ਤੇ ਮਿਹਨਤ ਤਾਂ ਲੱਗੀ ਆ ਪਰ ਫਲ ਕੋਈ ਨਹੀਂ ਪਿਆ। ਕਰਮ ਤਾਂ ਕੀਤੇ ਨੇ ਪਰ ਫਲ ਦੀ ਆਸ ਨਾ ਰੱਖੀ, ਵੀ ਮੈਂ ਇੰਨਾ ਦਾਨ ਕੀਤਾ, ਮੈਂ ਇੰਨੀ ਸੇਵਾ ਕੀਤੀ, ਮਨ ਮੈਂ ਧਰੈ ਗੁਮਾਨ। ਆਪ ਗਵਾਏ ਸੇਵਾ ਕਰੈ ਤਾਂ ਕਿਛ ਪਾਵੈ। ਹੁਣ ਗਵਾਏ ਕਿ ਜਣਾਏ, ਜਿੰਨੇ ਨਾਂ ਲਿਖੇ ਹੋਏ ਆ ਥਾਂ ਥਾਂ 'ਤੇ ਉਹ ਤਾਂ ਜਣਾਏ ਹੈ, ਗਵਾਏ ਤਾਂ ਹੈ ਨਹੀਂ। ਅਤੇ ਜਦੋਂ ਜਣਾ ਰਿਹਾ ਫਿਰ ਹਉਮੈ, ਜਦੋਂ ਗਵਾ ਰਿਹਾ ਫਿਰ ਪ੍ਰਵਾਨ। ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਵੈ ਮਾਣ। ਚਾਕਰ ਲੱਗਿਆ ਚਾਕਰੀ ਨਾਲੇ ਗਰਭਵਾਦ, ਨਾਲੇ ਤਾਂ ਤੂੰ ਚਾਕਰ ਰਖਵਾਉਂਦਾ ਵੀ ਮੈਂ ਤੇਰਾ ਨੌਕਰ ਜੀ, ਮੈਂ ਤੇਰੀ ਸੇਵਕ ਜੀ, ਮੈਂ ਤਾਂ ਆ, ਨਾਲੇ ਗਰੂਰ ਨਹੀਂ ਮੱਤਾ ਹੋਇਆ, ਤੂੰ ਪੂਰਾ ਹੰਕਾਰ 'ਚ ਮੱਤਿਆ ਹੋਇਆ। ਗੱਲਾਂ ਕਰੇ ਘਨੇਰੀਆਂ, ਖਸਮ ਨਾ ਪਾਵੈ ਸਾਰ। ਇੱਦਾਂ ਨਹੀਂ ਬਖਸ਼ਿਸ਼ਾਂ ਮਿਲਦੀਆਂ ਸਾਧ ਸੰਗਤ। ਨਾਨਕ ਨੇਹ ਫਲ ਜਾਤ ਤੇਹ ਜਿਉਂ ਕੁੰਚਰ ਇਸ਼ਨਾਨ। ਇੱਦਾਂ ਗਿਆ ਜੀਵਨ, ਜਿਵੇਂ ਹਾਥੀ ਨੂੰ ਧੋਤਾ ਸੀ, ਮੈਲ ਲਾਈ ਸੀ, ਸਾਫ਼ ਕੀਤਾ, ਕਰਮ ਕੀਤਾ, ਪਰ ਖੇਹ ਫੇਰ ਉੱਪਰ ਪੈ ਗਈ, ਫੁੰਕਾਰੇ ਮਾਰੇ ਬਾਹਰ ਨਿਕਲਦੇ, ਫਿਰ ਖੇਹ ਉੱਪਰ ਪਾਈ। ਇੱਦਾਂ ਹੀ ਤੇਰੇ ਉਹ ਧਰਮ ਕਰਮ ਨੇ, ਫਿਰ ਸਾਰੀ ਖੇਹ ਉੱਪਰ ਪਾ ਲਈ, ਕਾਹਦੇ ਤੇਰੇ ਤੀਰਥ ਅਤੇ ਕਾਹਦਾ ਤੇਰਾ ਧਰਮ ਕਰਮ। ਮਹਾਰਾਜ ਸਾਡੇ ਉੱਤੇ ਬਖਸ਼ਿਸ਼ ਕਰਨ।